एक बार फिर गबरू टीवी से स्वागत है। मैं थोड़ी दोस्त होस्ट पिंकी चौधरी ते अज असी आए हैं जलंधर ईजी वीज़ा। नाम तो तुसी सुने ही होना है ते अपा गलबात करते हैं कि है कि प्रोसैस ते वाकई च इन्हां दा नाम इन्ना क्यों आपां नूं सुनन च आ रहा है कि इन्ने मतलब पूरे साल दे विच इन्ने सारे इन्हां ने वीज़ास लगवाया ते हुण सिर्फ 6 दिनां दे विच 81 वीज़ा लगवाया विजिटर। सो पहले गलबात कर लैंदे हां ते जानदे हां कि है की चीज़ ते की प्रोसैस है। हैलो मैम। हैलो मैम। हाय गरिमा जी, की हाल चाल? बस वधिया मैम। ओके, सो की प्रोसेसिंग है, किन्ने वीजा से थे लगवाए जा चुके हैं, की मतलब है पेमेंट्स वगैरह तुसी की चार्जेस वगैरह की लगने हो? जी मैम, मैम देखो वीजा साढ़े डेली बेसिस पे आते हैं, साढ़े टोटल लास्ट ईयर दे विच मतलब हले तक लैके 2847 वीजा हो चुके ने। आपा 7 दिन दे विच साढ़े 81 वीजा आए ने रीसेंट। सो साढ़े वीजा काफ़ी अच्छे रेशो ते आ रहे हैं। जो कहें कि वीजा नहीं आते कैनेडा या टूरिस्ट वीजा हले इमीग्रेशन नहीं ग्रांट कर रही, इदा की कोई गल नहीं है, डेली बेसिस पे साढ़े कोल वीजा है। प्रोसैसिंग है नॉर्मल है, टूरिस्ट वीज़ा हैगा, हर कंट्री नूं असीं करदे आ डील। कैनेडा हो गया, शैनेगन हो गया, यूके हो गया, US हो गया, मतलब सारी कंट्रीज असीं डील करदे आ। बाकी अकॉर्डिंग जो प्रोसैस है नॉर्मल प्रोसैस है, अकॉर्डिंग उन्हां दी प्रोफाइल वाइज असीं डिस्कस करदे आ। कोई एग्रीकल्चरिस्ट है, कोई बिजनेसमैन है या कोई सैलरीड परसन है, उस अकॉर्डिंग उन्हां दे सारे डॉक्यूमेंटेशन उन्हां दे ऐड ऑन हुंदे आ। उस अकॉर्डिंग सिंपल प्रोसैस ते असीं फाइल करीदा हैगा, कोई फेक डॉक्यूमेंटेशन नहीं ऐड करदे, सारी चीज़ें जैनुअन जांदियां। पेमेंट साडी बहुत जैनुअन फीसिज हैगियां, कोई साडा लैक्स दे विच एक्सपेंस नहीं है। बहुत मिनिमम घट तो घट अमाउंट दे विच असी अपने केस नू प्रोसेस करदे आ ते अगो असी वीजा लैंदे आ। ओके, सो मतलब उत्थे बाहर मैं सुने है कि मतलब खेतीबाड़ी लई या फार्मर्स दे लई भी तुसी वीजा वगैरह प्रोवाइड करवाउंदे हो, क्योंकि यह चीज़ तो मैं भी अज पहली बार सुनी। सो की चीज़ है? मैम देखो खेतीबाड़ी वाले उही चीज़ है कि एग्रीकल्चर हो गए, जिन्होंने फार्मिंग अपना काम करते हैं उन्होंने बेसिस से भी टूरिस्ट वीजा लगते हैं। कैनेडा दे विच भी ऑलरेडी किसान मेला भी हो रहा, असी उस दिन नूं भी लैके उतों अपने टिकट्स बच्चे मतलब उन्हां दियां मंगवा रहे हाँ। असी उतों दी मंगवा के टिकट्स उन्हां दा एग्रीकल्चर फेयर दे उत्ते अप्लाई करवा रहे हाँ। उन्हां दे वीज़ा भी नॉर्मल टूरिस्ट वीज़ा ही हुंदे ने, उही चीज़ है कि टूरिस्ट वीज़ा खेतीबाड़ी दा जे फार्म्स हो गए, उन्हां दी जो डॉक्यूमेंटेशन है, जो काम करदे ने जे फार्म्स लग जांदे ने, उन्हां दे अगर डेयरी दा काम है, वो चीज़ां विच ऐड ऑन होकर नॉर्मल उन्हां दे वीज़ा लग रहे ने सिंपल प्रोसैस दे उत्ते। ओके, सो बट सुनन दे विच आ रहा है कि कैनेडा वल्लों 5-5, 6-6 महीने हो गए, कोई प्रोसैसिंग नहीं है या बहुत ज़्यादा डिले चल रहे हैं, गल किन्नी को झूठी थी किन्नी को सच्ची है? मैम देखो झूठी गल भी नहीं कह सकते, बट इस टाइम तो सच्ची भी नहीं हैगी, क्योंकि साढ़े को ऑलरेडी वीक च भी वीजा आ रहे, 10 दिन के भी आ रहे, मैक्सीमम टाइम 30-40 दिन अंबैसी आप दे के चलते हैं। बाकी अंबैसी 10 दिन च भी दिंदी है, 20 भी दिंदी, 30 दिन च भी दिती है, 3-3, 4-4 महीने वाला हले तक तो कोई प्रोसैस हले नहीं है। हूँ बहुत स्मूथ हो चुका है कैनेडा, हूँ इमीग्रेशन सारिया फाइल्स 10 दिन के वीक के रिजल्ट डिकलेयर कर रहे हैं। मैनू लगता तुहाडे हाथ दे विच कुछ है, तुसी एक बार स्क्रीन ते शो करना चाहोगे की है? हाँ जी, अप्रूवल लेटर है, वीजा आ गया साडा जी। किन्ने दिन पहला तुसी अपनी फाइलिंग करवाई सी? असी 20 दिन पहले करवाई सी। सो उम्मीद सी कि इन्नी जल्दी वीजा आ जाएगा? नहीं, इन्नी जल्दी उम्मीद नहीं सी, पर बहुत अच्छा स्टाफ भी बहुत अच्छा और वीजा छेती आ गया साडा जी। सो केड़ा वीजा तुसी लगवाया होया? मैं अपना सुपर वीजा लगवाया सी। ਮੈਨੂੰ ਪਤਾ ਲੱਗਾ ਕਿ ਸਾਰੀ ਫੈਮਿਲੀ ਦਾ ਇਕੱਠੇ ਸਾਰੀਆਂ ਦਾ ਸਾਰੀ ਦਾ ਹਾਂਜੀ ਇਹ ਤੇ ਬਹੁਤ ਖੁਸ਼ ਹੈ, ਬਹੁਤ ਬਹੁਤ ਵਧੀਆ ਆ ਈਜੀ ਵੇ ਵਾਲੇ, ਇੰਨੇ ਵਧੀਆ ਹੈ ਕਿ ਸਾਡੇ ਵਾਸਤੇ ਤਾਂ ਬਿਲਕੁਲ ਠੀਕ। ਓਕੇ ਹਾਂਜੀ, ਸੋ ਕੀ ਫਾਈਲਿੰਗ ਪ੍ਰੋਸੈਸਿੰਗ, ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਨੂੰ ਕਿਸੇ ਕੋਲੇ ਜਾਂਦੇ, ਆਪਾਂ ਏਜੰਟਸ ਕੋਲੇ ਜਾਂਦੇ ਹਾਂ, ਆਪਾਂ ਨੂੰ ਬਹੁਤ ਮਤਲਬ ਬਹੁਤਿਆਂ ਨੇ ਕਿਹਾ ਕਿ ਹਾਂ ਤੁਹਾਡਾ ਨਹੀਂ ਤਿੰਨਾਂ ਤਾਂ ਲੱਗ ਸਕਦਾ, ਹਾਂ ਪੇਰੈਂਟਸ ਹੈ ਆ, ਪਰ ਅਸੀਂ ਤਾਂ ਚਲੋ ਵਧੀਆ ਹੋ ਗਿਆ ਜੀ। ਤੁਹਾਡਾ ਮੁੰਡਾ ਮੈਨੂੰ ਬਹੁਤ ਘੱਟ ਏਜ ਦਾ ਲੱਗ ਰਿਹਾ, ਕਿੰਨੇ ਸਾਲਾਂ ਦਾ? ਇਹਦੀ 15 ਸਾਲ ਏਜ। ਸੋ ਤੁਹਾਨੂੰ ਮਤਲਬ ਪਹਿਲਾਂ ਹੋਰ ਕਿਸੇ ਏਜੰਟ ਕੋਲੇ ਗਏ ਸੀ ਕਿ ਤੁਸੀਂ ਡਾਇਰੈਕਟ ਇੱਥੇ ਆਏ ਸੀ? ਪਹਿਲਾਂ ਵੀ ਗਏ ਸੀ ਤੇ ਉਹਨਾਂ ਨੇ ਆਖਿਆ ਮੁਸ਼ਕਲ ਹੀ ਆ। ਓਕੇ ਹਾਂਜੀ, ਤੇ ਫਿਰ ਆਈਆਂ ਨੂੰ ਕਿਸੇ ਨੇ ਦੱਸਿਆ ਤੇ ਭੇਜ ਕੇ ਜੀ। ਓਕੇ, ਸੋ ਤੁਸੀਂ ਕੀ ਰੇਟਿੰਗ ਦੇਣਾ ਚਾਹੋਗੇ? ਬਹੁਤ ਵਧੀਆ ਹੋਇਆ,
ਸਾਡਾ ਬੇੜੇ ਦਾ ਕਰਕੇ ਬੜਾ ਵਧੀਆ ਜੀ। ਅਕੋਰਡਿੰਗ ਟੂ ਯੂ ਕਿਹੜੀ ਕੰਟਰੀ ਦੇ ਵਿੱਚ ਮਤਲਬ ਕੀ ਲੋਕਾਂ ਨੂੰ ਸੁਜੈਸਟ ਕਰਨਾ ਚਾਹੋਗੇ ਕਿ ਕੀ ਕੁਝ ਨਿਊ ਚੱਲ ਰਿਹਾ ਜਾਂ ਕਿੱਥੇ ਜਾਣਾ ਬੈਨੀਫੀਸ਼ੀਅਲ ਹੈ? ਦੇਖੋ ਸਾਰੀ ਕੰਟਰੀਜ਼ ਦਾ ਸਿਮਿਲਰ ਪ੍ਰੋਸੈਸ ਹੁੰਦਾ ਹੈ, ਆਪਾਂ ਨਹੀਂ ਕਹਿ ਰਹੇ ਕਿ ਕੋਈ ਹਾਇਸਟ, ਸਭ ਤੋਂ ਹਾਇਸਟ ਰੇਸ਼ੋ ਕਹੀਏ ਕੈਨੇਡਾ ਚੱਲ ਰਹੀ ਹੈ, ਬਾਕੀ ਕੰਟਰੀਜ਼ ਐਜ਼ ਇਟ ਇਜ਼ ਸਾਰੀ ਕੰਟਰੀਜ਼ ਵੀਜ਼ਾਸ ਦੇ ਰਹੀਆਂ ਕਿ ਅਕੋਰਡਿੰਗ ਪ੍ਰੋਫਾਈਲ, ਪ੍ਰੋਫਾਈਲ ਵਾਈਜ਼ ਅਸੀਂ ਡਿਸਕਸ ਕਰਦੇ, ਅਕੋਰਡਿੰਗ ਜੋ ਜਿਹਦੀ ਪ੍ਰੋਫਾਈਲ ਜਿੱਥੇ ਸੂਟ ਬੈਠਦੀ ਅਸੀਂ ਉਹ ਰਿਕਮੈਂਡ ਕਰ ਦਿੰਦੇ ਹਾਂ। ਸੋ ਸੁਣਨ ਦੇ ਵਿੱਚ ਆ ਰਿਹਾ ਕਿ ਵੀਜ਼ਾਸ ਨਹੀਂ ਆ ਰਹੇ ਨੇ, ਬਟ ਤੁਸੀਂ ਕਿਹੜੇ ਕਿਹੜੇ ਤਰੀਕੇ ਦੇ ਵੀਜ਼ਾਸ, ਕਿਵੇਂ, ਕਿੱਦਾਂ ਦੀ ਪ੍ਰੋਸੈਸਿੰਗ ਹੈ ਇੱਥੇ? ਮੈਮ ਦੇਖੋ, ਟੂਰਿਸਟ ਵੀਜ਼ਾ ਸਾਰੀ ਕੰਟਰੀਜ਼ ਦੇ ਆਪਾਂ ਦੇ ਰਹੇ ਹਾਂ, ਅੰਬੈਸੀ ਵੱਲੋਂ ਲੋਕ ਕਹਿੰਦੇ ਨੇ ਕਿ ਵੀਜ਼ਾਸ ਨਹੀਂ ਆ ਰਹੇ, ਬਟ ਸਾਡੇ ਕੋਲ ਡੇਲੀ ਬੇਸਿਸ 'ਤੇ ਵੀਜ਼ਾਸ ਆ ਰਹੇ ਨੇ। ਅਸੀਂ ਨੋਰਮਲ ਫਾਈਲਸ ਅਪਲਾਈ ਕਰਦੇ ਹਾਂ, ਅਸੀਂ ਹੋਟਲ ਬੁਕਿੰਗ 'ਤੇ ਅਪਲਾਈ ਕਰਦੇ ਹਾਂ, ਰਿਫਿਊਜ਼ਲ ਕੇਸਿਸ ਅਪਲਾਈ ਕਰਦੇ, ਕੋਈ 3 ਵਾਰ ਰਿਫਿਊਜ਼ ਹੈ, ਕੋਈ 4 ਵਾਰ ਰਿਫਿਊਜ਼ ਹੈ, ਕੋਈ ਇਸ ਤੋਂ ਨੰਬਰ ਆਫ ਟਾਈਮਸ, ਮੈਕਸੀਮਮ ਨੰਬਰ ਆਫ ਟਾਈਮ ਵੀ ਰਿਫਿਊਜ਼ ਹੈ, ਸਾਡੇ ਕੋਲ ਵੀਜ਼ਾਸ ਆ ਰਹੇ। ਹੋਟਲ ਬੁਕਿੰਗ 'ਤੇ ਯੰਗਸਟਰਸ ਦੇ ਲੋਕ ਕਹਿੰਦੇ ਆ ਵੀਜ਼ਾਸ ਨਹੀਂ ਆਉਂਦੇ, 18, 19, 21, 22 ਸਾਲ, ਸਾਡੇ ਕੋਲ ਹਰ ਏਜ ਦੇ ਵੀਜ਼ਾਸ ਹੈਗੇ ਨੇ। ਨੋਰਮਲ ਪ੍ਰੋਫਾਈਲ ਲਗਾਉਂਦੇ ਹਾਂ, ਕੋਈ ਫੇਕ ਡਾਕੂਮੈਂਟੇਸ਼ਨ ਨਹੀਂ ਅਸੀਂ ਐਡ ਔਨ ਕਰਦੇ, ਜੋ ਬੱਚੇ ਦੀ ਪ੍ਰੋਫਾਈਲ ਹੈ ਜਾਂ ਜੋ ਜਿਨ੍ਹਾਂ ਦੀ ਪ੍ਰੋਫਾਈਲ ਹੈ, ਜੋ ਵੀ ਪ੍ਰੋਫਾਈਲ ਹੈ ਉਸ ਪ੍ਰੋਫਾਈਲ ਦੇ ਉੱਤੇ ਹੀ ਅਸੀਂ ਵੀਜ਼ਾ ਲੈਂਦੇ ਹਾਂ। ਸੋ ਤੁਹਾਨੂੰ ਕੰਟੈਕਟ ਮਤਲਬ ਕਿ ਜਸਟ ਵਿਜ਼ਿਟ ਕਰਨਾ ਪੈਂਦਾ ਹੈ ਜਾਂ ਕੋਈ ਹੋਰ ਮਤਲਬ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਕੰਟੈਕਟ ਕੀਤਾ ਜਾ ਸਕਦਾ? ਮੈਮ ਬਿਲਕੁਲ, ਸਾਡੇ ਸਾਰੀ ਜਗ੍ਹਾ ਸਾਡੀ ਅਪਡੇਸ਼ਨ, ਇੰਸਟਾਗ੍ਰਾਮ, ਸਾਡੀ ਫੇਸਬੁੱਕ 'ਤੇ, ਸਾਡੀ ਆਪਣੀ ਸਾਈਟਸ ਹੈਗੀਆਂ ਨੇ ਗੂਗਲ 'ਤੇ www.easyvisaconsultants.com, ਤੁਸੀਂ ਔਨਲਾਈਨ ਸਾਨੂੰ ਸਰਚ ਕਰ ਸਕਦੇ ਹੋ, ਸਾਡੇ ਹਰ ਨੰਬਰ ਉਹਦੇ 'ਤੇ ਡਿਸਪਲੇ ਕੀਤੇ ਹੁੰਦੇ, ਇੰਸਟਾਗ੍ਰਾਮ 'ਤੇ ਸਾਡੇ ਨੰਬਰਸ ਹੁੰਦੇ ਆ, ਤੁਸੀਂ ਸਾਡੇ ਤੋਂ ਔਨ ਕਾਲ ਇਨਕੁਆਇਰੀਜ਼ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਹੈ ਵਿਜ਼ਿਟ ਕਰਕੇ ਹੀ ਤੁਹਾਨੂੰ ਅਸੀਂ ਸਾਰੀਆਂ ਡਿਟੇਲਸ ਦੇਵਾਂਗੇ, ਅਸੀਂ ਔਨ ਕਾਲ ਸਭ ਕੁਝ ਡਿਸਕ੍ਰਾਈਬ ਕਰੀਦਾ, ਅਗਰ ਕੋਈ ਆਲਰੇਡੀ ਫਾਰ ਡਿਸਟੈਂਸ ਤੋਂ ਹੈਗਾ ਅਸੀਂ ਔਨ ਕਾਲ ਡਿਸਕਲੋਜ਼ ਕਰਕੇ ਅਸੀਂ ਦੈਨ ਵਿਜ਼ਿਟ ਉਸ ਤੋਂ ਬਾਅਦ ਬੰਦਾ ਕਰ ਸਕਦਾ, ਅਸੀਂ ਔਨ ਕਾਲ ਸਭ ਚੀਜ਼ਾਂ ਡਿਸਕ੍ਰਾਈਬ ਕਰ ਦੇਈਦੀਆਂ, ਅਪਲਾਈ ਔਨਲਾਈਨ ਵੀ ਕਰ ਸਕਦੇ ਹੋ ਤੁਸੀਂ ਸਾਡੇ ਕੋਲ। ਓਕੇ, ਸੋ ਇੱਕ ਫਾਈਲਿੰਗ ਦੇ ਪ੍ਰੋਸੈਸਿੰਗ ਨੂੰ ਕਿੰਨਾ ਟਾਈਮ ਲੱਗ ਜਾਂਦਾ ਮੈਕਸੀਮਮ ਤੁਹਾਡੇ ਵੱਲੋਂ? ਮੈਕਸੀਮਮ ਵੀਕ, ਅਪਰੋਕਸੀਮੇਟਲੀ ਵੀਕ ਦੇ ਵਿੱਚ ਸਾਰੀ ਫਾਈਲ ਰੈਡੀ ਕਰ ਦਿੰਦੇ, ਆਫਟਰ ਡਾਕੂਮੈਂਟੇਸ਼ਨ ਜਦੋਂ ਸਾਡੇ ਕੋਲ ਕੰਪਲੀਟ ਹੋ ਜਾਂਦੇ। ਵੀਕ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ, ਬਿਕੋਜ਼ ਵੀਕ 'ਚ ਅਸੀਂ ਸਾਰੀ ਫਾਈਲ ਰੈਡੀ ਕਰਨੀ ਹੈ, ਸਾਰੀ ਫਾਈਲ ਸਾਡੇ ਲੋਇਰਸ ਵੱਲੋਂ ਰੈਡੀ ਚੈਕਿੰਗ ਹੋ ਕੇ ਉਸ ਤੋਂ ਬਾਅਦ ਅਸੀਂ ਤੁਹਾਡੀ ਫਾਈਲ ਨੂੰ ਲਾਂਚ ਕਰਦੇ। ਮੇਰਾ ਨਾਮ ਵਿਕਰਾਂਤ ਆ ਜੀ, ਮੈਂ ਜਲੰਧਰ ਬ੍ਰਾਂਚ ਦੇ ਵਿੱਚ ਕਾਉਂਸਲਿੰਗ ਹੈੱਡ ਦੇ ਰਿਗਾਰਡਿੰਗ ਮੈਂ ਸਰਵਿਸ ਦੇ ਰਿਹਾ, ਅਤੇ ਬਹੁਤ ਅੱਛਾ ਲੱਗ ਰਿਹਾ ਜੀ, ਲੋਕਾਂ ਦੇ ਵੀਜ਼ੇ ਜਦੋਂ ਆਉਂਦੇ ਆ ਸਾਡਾ ਥੋੜ੍ਹਾ ਜਿਹਾ ਬੂਸਟਰ ਪਾਪਾ ਵੀ ਹੁੰਦੇ ਆ, ਅਤੇ ਬਹੁਤ ਹੀ ਵਧੀਆ ਲੱਗ ਰਿਹਾ ਅਤੇ ਬਹੁਤ ਹੀ ਅੱਛਾ ਮਤਲਬ ਕਿ ਅੱਜ ਫੀਲ ਹੋ ਰਿਹਾ, ਪ੍ਰਾਊਡ ਫੀਲ ਹੋ ਰਿਹਾ ਇਸ ਕੰਪਨੀ ਨਾਲ ਕੰਮ ਕਰਕੇ ਪਿਛਲੇ 5 ਸਾਲ ਤੋਂ। ਹੋਣਾ ਵੀ ਚਾਹੀਦਾ 81 ਵੀਜ਼ਾ ਸਿਰਫ 6 ਦਿਨਾਂ ਦੇ ਵਿੱਚ? ਬਿਲਕੁਲ ਜੀ, 6 ਦਿਨਾਂ ਦੇ ਵਿੱਚ ਅਸੀਂ 81 ਵੀਜ਼ਾਸ, ਅਤੇ ਅਗਰ ਆਪਾਂ ਪਿਛਲੇ ਮਹੀਨੇ ਦੀ ਗੱਲ ਕਰੀਏ 350 ਵੀਜ਼ਾ ਸੀਗੇ ਪਿਛਲੇ ਮਹੀਨੇ, ਪੂਰੇ ਸਾਲ ਦੀ ਅਗਰ ਆਪਾਂ ਸਰਵਿਸ ਦੀ ਗੱਲ ਕਰਦੇ ਹਾਂ ਤਾਂ 250+ ਵੀਜ਼ਾ ਅਸੀਂ ਜਿਹੜੇ ਆ ਹਾਸਿਲ ਕੀਤੇ ਆ, ਅਤੇ ਉਹਨਾਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ, ਜਿਹਨਾਂ ਨੂੰ ਆਪਾਂ ਸਰਵਿਸ ਦੇ ਪਾਏ ਹਾਂ ਜੀ। ਸੋ ਕਿਹੜੇ ਕਿਹੜੇ ਵੀਜ਼ਾ ਅਤੇ ਕਿਹੜੇ ਕਿਹੜੀ ਕੰਟਰੀ ਦੇ ਲਈ ਇੱਥੇ ਆਪਾਂ ਅਪਲਾਈ ਕਰ ਸਕਦੇ ਹਾਂ? ਹਾਂਜੀ ਜੀ, ਆਪਾਂ ਜੀ ਹਰੇਕ ਕੰਟਰੀ ਦਾ ਜਿਹੜਾ ਵਿਜ਼ਟਰ ਵੀਜ਼ਾ ਜਿਹੜੀ ਮੋਸਟਲੀ ਕੰਟਰੀ ਜਿਹੜੇ ਕਲਾਇੰਟ ਚਾਹੁੰਦੇ ਹੈਗੇ, ਜਿੱਦਾਂ ਕੈਨੇਡਾ ਹੋ ਗਿਆ, USA ਆ, ਨਿਊਜ਼ੀਲੈਂਡ ਆ, ਆਸਟ੍ਰੇਲੀਆ ਹੈਗਾ, ਸ਼ੈਨਗਨ ਆ, ਇਹ ਸਾਰ ਕੰਟਰੀ ਦਾ ਆਪਾਂ ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ ਆਪਾਂ ਡੀਲ ਕਰਦੇ, ਅਤੇ ਸਟੂਡੈਂਟ ਵੀਜ਼ਾ ਵੀ ਆਪਾਂ ਜਿੱਦਾਂ ਕਿ USA ਅਤੇ ਕੈਨੇਡਾ ਦਾ ਆਪਾਂ ਡੀਲ ਕਰਦੇ ਹਾਂ। ਓਕੇ ਹਾਂਜੀ, ਸੋ ਕਿੰਨੇ ਟਾਈਮ ਲੱਗਦਾ ਹੈ ਪ੍ਰੋਸੈਸਿੰਗ ਨੂੰ ਇੱਕ ਫਾਈਲ ਦੀ ਪ੍ਰੋਸੈਸਿੰਗ ਕਿਸੇ ਵੀ ਕੰਟਰੀ ਦੇ ਲਈ? ਹਾਂਜੀ, ਅਗਰ ਤਾਂ ਆਪਾਂ ਵਿਜ਼ਟਰ ਵੀਜ਼ਾ ਟੂਰਿਸਟ ਦੀ ਗੱਲ ਕਰਦੇ ਹੈਗੇ, ਅਗਰ ਆਪਾਂ ਕੈਨੇਡਾ ਦੀ ਹੀ ਗੱਲ ਕਰੀਏ, ਜਿਹੜਾ ਪ੍ਰੋਸੈਸਿੰਗ ਟਾਈਮ ਆ ਡਿਪੈਂਡ ਔਨ ਅੰਬੈਸੀ ਆ, ਵੈਸੇ ਵੀ ਜੋ ਆਪਾਂ ਵੈਬਸਾਈਟ 'ਤੇ ਆਪਾਂ ਅਪਡੇਟ ਕਰਦੇ ਹੈਗੇ 45 to 50 days ਦਾ ਟਾਈਮ ਲੱਗ ਜਾਂਦਾ, 40 to 50 days ਹੁੰਦੇ, ਬਟ ਕਈ ਇੱਦਾਂ ਦੇ ਵੀ ਵੀਜ਼ਾਸ ਹੈਗੇ ਨੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਜਿਹੜਾ ਕਿ 10 ਦਿਨ 'ਚ ਆ ਗਿਆ, ਕਿਸੇ ਦਾ 20 ਦਿਨ 'ਚ ਆ ਗਿਆ, ਕਿਸੇ ਦਾ 25 ਦਿਨ ਦੇ ਵਿੱਚ ਆ ਗਿਆ, ਬਾਕੀ ਜਿਹੜਾ ਪ੍ਰੋਸੈਸਿੰਗ ਟਾਈਮ 40 to 15 days ਲੱਗ ਜਾਂਦਾ ਫਾਈਲ ਸਬਮਿਟ ਹੋਣ ਤੋਂ ਬਾਅਦ ਜੀ। ਲੋਕਾਂ ਨੂੰ ਮੋਸਟਲੀ ਇਹੀ ਪਤਾ ਕਿ ਸਟੱਡੀ ਵੀਜ਼ਾ ਲੱਗਦਾ ਜਾਂ ਟੂਰਿਸਟ ਵੀਜ਼ਾ ਲੱਗਦਾ ਜਾਂ ਸਪਾਊਸ ਲੱਗਦਾ, ਉਸ ਤੋਂ ਸਿਵਾ ਲੋਕ ਹੋਰ ਕਿਸ ਤਰੀਕੇ ਨਾਲ ਕਿਹੜੇ ਵੀਜ਼ਾ ਲਗਾ ਕੇ ਬਾਹਰ ਜਾ ਸਕਦੇ ਨੇ? ਦੇਖੋ ਜੀ, ਵੀਜ਼ਾ ਤਾਂ ਜਿਹੜਾ ਅਸੀਂ ਡੀਲ ਕਰਦੇ ਜਾਂ ਉੱਦਾਂ ਵੀ ਜਿਹੜੇ ਵੀਜ਼ਾਸ ਹੁੰਦੇ ਆ, ਵਿਜ਼ਟਰ ਵੀਜ਼ਾ, ਸਟੂਡੈਂਟ ਵੀਜ਼ਾ, ਵਰਕ ਪਰਮਿਟ ਅਸੀਂ ਡੀਲ ਨਹੀਂ ਕਰਦੇ। ਅਸੀਂ ਹਾਂ ਇੱਕ ਪ੍ਰੋਡਕਟ ਆਪਾਂ ਜ਼ਰੂਰ ਡੀਲ ਕਰਦੇ ਹਾਂ ਜਿਹਦੇ ਵਿੱਚ ਵਰਕ ਪਰਮਿਟ, ਅਸੀਂ ਉਹਨੂੰ ਓਪਨ ਵਰਕ ਪਰਮਿਟ ਕਹਿੰਦੇ ਹਾਂ, ਜਿਨ੍ਹਾਂ ਦੇ ਸਪਾਊਸ ਬਾਹਰ ਸਟੱਡੀ ਕਰਦੇ ਨੇ ਅਤੇ ਜਾਂ ਸਟੱਡੀ ਤੋਂ ਬਾਅਦ ਉਹਨੂੰ ਵਰਕ ਮਿਲ ਗਿਆ ਨੇ, ਉਹਨਾਂ ਦੇ ਹਸਬੈਂਡ ਜਾਂ ਵਾਈਫ ਇੰਡੀਆ ਦੇ ਵਿੱਚ ਹੈਗੇ ਨੇ, ਉਹ ਓਪਨ ਵਰਕ ਪਰਮਿਟ ਤੋਂ ਇੰਡੀਆ ਤੋਂ ਕੈਨੇਡਾ ਡਾਇਰੈਕਟ ਜਾ ਸਕਦੇ ਨੇ ਜੀ, ਅਤੇ ਉਹੀ ਆਪਾਂ ਡੀਲ ਕਰੀਦਾ ਜੀ, ਬਾਕੀ ਵਿਜ਼ਟਰ ਸਟੂਡੈਂਟ ਆਪਾਂ ਆਲਰੇਡੀ ਕਰ ਹੀ ਰਹੇ ਹਾਂ ਜੀ। ਸੋ ਇੱਕ ਫਾਈਲ ਨੂੰ ਤੁਸੀਂ ਦੱਸਿਆ ਕਿ ਇੰਨਾ ਪ੍ਰੋਸੈਸਿੰਗ ਲੱਗਦਾ, ਬਟ ਕੀ ਕੋਸਟ ਕੀ ਪੈਂਦੀ ਆ, ਮਤਲਬ ਜੇ ਕਿਸੇ ਨੇ ਲਵਾਉਣਾ ਹੋਵੇ ਤੁਹਾਡੇ ਕੋਲ ਤਾਂ ਕਲਾਇੰਟ ਨੂੰ ਕੋਸਟ ਕੀ ਪੈਂਦੀ ਹੈ? ਦੇਖੋ ਜੀ, ਇਸ ਵੀਡੀਓ ਰਾਹੀਂ ਮੈਂ ਦੱਸਣਾ ਚਾਹੂੰਗਾ ਜਿਹੜੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ ਕਿ ਉਹਨਾਂ ਨੂੰ ਲੱਖਾਂ ਰੁਪਈਆ ਖਰਚਣ ਦੀ ਲੋੜ ਨਹੀਂ ਹੈਗੀ। ਕੁਛ ਲੋਕ ਗੁੰਮਰਾਹ ਹੋ ਜਾਂਦੇ ਆ, ਏਜੰਟਾਂ ਦੀਆਂ ਗੱਲਾਂ ਚਾਹੁੰਦੇ ਆ, ਤੁਹਾਨੂੰ 20 ਲੱਖ ਰੁਪਈਆ, 25 ਲੱਖ ਰੁਪਈਆ ਲੱਖਾਂ 'ਚ ਅਮਾਊਂਟ ਦੇਣੀ ਪਊਗੀ, ਇੱਦਾਂ ਦਾ ਕੁਛ ਨਹੀਂ ਹੈਗਾ। ਮਤਲਬ ਕੁਛ ਹਜ਼ਾਰਾਂ ਅਮਾਊਂਟ ਦੇ ਵਿੱਚ ਹੀ ਤੁਸੀਂ ਸਾਡੇ ਕੋਲੋਂ ਸਰਵਿਸ ਲੈ ਸਕਦੇ ਹੋ ਅਤੇ ਆਪਣੇ ਬਾਹਰ ਜਾਣ ਦਾ ਸੁਪਨਾ ਪੂਰਾ
ਅਤੇ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ। ਜਿਹੜੇ ਜਿਹੜੇ ਵੀਜ਼ਾ ਲੈਣ ਦੇ ਚਾਹਵਾਨ ਹੈਗੇ ਨੇ ਉਹ ਮੈਂ ਕਹਿੰਦਾ ਇੱਕ ਵਾਰੀ ਈਜ਼ੀ ਵੀਜ਼ਾ ਜ਼ਰੂਰ ਆਉਣ। ਹਾਂਜੀ, ਬਟ ਇਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਕੋਲ ਗਏ ਹੋਵੋ, ਕਿਉਂਕਿ ਆਪਾਂ ਅਕਸਰ ਸੁਣਦੇ ਰਹਿੰਦੇ ਹਾਂ ਕਿ ਆਪਾਂ ਨੂੰ ਕਿੰਨੀ ਪ੍ਰੋਬਲਮਸ ਫੇਸ ਕਰਨੀ ਪੈਂਦੀ ਹੈ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਤੁਹਾਨੂੰ ਐਸਾ ਕੁਛ? ਨਹੀਂ ਮੈਮ, ਮੈਂ ਕਿਤੇ ਹੋਰ ਤਾਂ ਨਹੀਂ ਵਿਜ਼ਿਟ ਕੀਤਾ, ਮੈਨੂੰ ਗਾਈਡ ਕੀਤਾ ਸੀ ਕਿਸੇ ਨੇ, ਮੈਂ ਉਹਨਾਂ ਦੇ ਕਹਿਣ 'ਤੇ ਆਇਆ ਹਾਂ। ਮੈਨੂੰ ਮਤਲਬ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਾ, ਮਤਲਬ ਸਾਰਾ ਪ੍ਰੋਪਰ ਕੰਮ ਹੈ, ਬਹੁਤ ਵਧੀਆ ਡਾਕੂਮੈਂਟੇਸ਼ਨ ਕਰਦੇ ਨੇ, ਫਾਈਲਿੰਗ ਵਗੈਰਾ ਬਹੁਤ ਵਧੀਆ ਸੀਗਾ, ਮਤਲਬ ਸਭ ਕੁਛ ਬਹੁਤ ਵਧੀਆ ਸੀਗਾ। ਅਤੇ ਅੱਜ ਮੇਰੇ ਹੱਥ ਦੇ ਵਿੱਚ ਪੀ ਪੀ ਆਰ ਰਿਕੁਐਸਟ ਹੈਗੀ ਹੈ, ਜੋ ਇਹਨਾਂ ਦੀ ਬਦੌਲਤ ਮੈਨੂੰ ਕੈਨੇਡਾ ਦਾ ਵੀਜ਼ਾ ਮਿਲਿਆ। ਮੈਂ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ। ਜਿਹੜੇ ਜਿਹੜੇ ਵੀ ਕੈਨੇਡਾ ਦਾ ਵੀਜ਼ਾ, ਕਿਸੇ ਵੀ ਫੋਰਨ ਕੰਟਰੀ ਦਾ ਵੀਜ਼ਾ ਲੈਣਾ ਚਾਹੁੰਦੇ ਨੇ, ਉਹ ਇੱਕ ਵਾਰ ਇੱਥੇ ਜ਼ਰੂਰ ਆ ਕੇ ਅਪਲਾਈ ਕਰਨ। ਮੈਂ ਇੱਥੇ ਜੋਬ ਕਰ ਰਹੀ ਹਾਂ ਐਜ਼ ਅ ਕਾਉਂਸਲਰ। ਮੈਂ ਅੱਜ ਤੁਹਾਨੂੰ ਕੁਛ ਆਪਣੇ ਵਿਊਜ਼ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਸਾਡੀ ਈਜ਼ੀ ਵੀਜ਼ਾ ਕੰਪਨੀ ਐਜ਼ ਅ ਟੂਰਿਸਟ ਵੀਜ਼ਾ, ਸਟੱਡੀ ਵੀਜ਼ਾ ਅਸੀਂ ਡੀਲ ਕਰਦੇ ਹੈਗੇ ਹਾਂ। ਅਸੀਂ ਟੂਰਿਸਟ ਵੀਜ਼ਾ ਸਾਰੀ ਕੰਟਰੀਜ਼ ਦਾ ਡੀਲ ਕਰਦੇ ਹਾਂ, ਕੈਨੇਡਾ, ਆਸਟ੍ਰੇਲੀਆ, ਯੂ ਕੇ, ਸ਼ੈਨਿਗਨ, ਯੂ ਐੱਸ ਏ, ਨਿਊਜ਼ੀਲੈਂਡ, ਆਸਟ੍ਰੇਲੀਆ। ਤੁਸੀਂ ਜਿਹੜੀ ਕੰਟਰੀ ਸਾਡੇ ਕੋਲ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਈਜ਼ੀ ਵੀਜ਼ਾ ਆਫਿਸ ਦੇ ਵਿੱਚ ਆ ਸਕਦੇ ਹੋ। ਸਾਡੇ ਚਾਰ ਆਫਿਸਿਸ ਹੈਗੇ ਨੇ, ਜਲੰਧਰ ਹੈ, ਲੁਧਿਆਣਾ ਹੈ, ਚੰਡੀਗੜ੍ਹ ਹੈ, ਕਰਨਾਲ ਹੈ। ਤੁਸੀਂ ਸਾਡੇ ਆਫਿਸਿਸ ਦੇ ਵਿੱਚ ਵਿਜ਼ਿਟ ਕਰੋ, ਵਿਜ਼ਿਟ ਕਰਕੇ ਤੁਸੀਂ ਆਪਣੀ ਕੁਐਰੀ ਸੋਲਟ ਕਰ ਸਕਦੇ ਹੋ, ਇੱਥੇ ਆ ਕੇ ਸਾਨੂੰ ਮਿਲ ਸਕਦੇ ਹੋ ਜੋ ਤੁਹਾਡੇ ਡਾਊਟਸ ਹੈ। ਲੋਕ ਕਹਿ ਰਹੇ ਨੇ ਕਿ ਟੂਰਿਸਟ ਵੀਜ਼ਾ ਅੰਬੈਸੀ ਨਹੀਂ ਗ੍ਰਾਂਟ ਕਰ ਰਹੀ, ਬਟ ਇੱਦਾਂ ਦਾ ਕੁਛ ਨਹੀਂ ਹੈ, ਸਾਡੇ ਕੋਲ ਟੂਰਿਸਟ ਵੀਜ਼ਾਸ ਆ ਰਹੇ ਨੇ। ਸਾਡੇ 2847 ਵੀਜ਼ਾਸ ਲੱਗ ਚੁੱਕੇ ਨੇ, ਅਸੀਂ 6 ਦਿਨ ਦੇ ਵਿੱਚ 81 ਵੀਜ਼ਾਸ ਲਗਵਾਏ ਨੇ। ਹਰ ਕੰਟਰੀ ਦੇ ਸਾਡੇ ਕੋਲ ਵੀਜ਼ਾਸ ਹੈ, ਚਾਹੇ ਉਹ ਯੰਗਸਟਰ ਹੈ, ਚਾਹੇ ਉਹ ਏਜਡ ਹੈ, ਚਾਹੇ ਉਹ ਛੋਟੀ ਏਜ ਦੇ ਹੈ। ਸਾਡੇ ਕੋਲ ਹਰ ਕੰਟਰੀ ਦੇ ਹੋਟੇਲ ਬੁਕਿੰਗ ਅਤੇ ਸਪੋਂਸਰਸ਼ਿਪ ਦੇ ਉੱਤੇ ਵੀਜ਼ਾਸ ਹੈਗੇ ਆ। ਲੋਕ ਕਹਿੰਦੇ ਨੇ ਯੰਗਸਟਰਸ ਦੇ ਵੀਜ਼ਾਸ ਦੇ ਨਹੀਂ ਆਉਂਦੇ ਹੈਗੇ, ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈ। ਸਾਡੇ ਕੋਲ ਯੰਗਸਟਰਸ ਦੇ ਵੀ ਬਹੁਤ ਸਾਰੇ ਵੀਜ਼ਾਸ ਹੈਗੇ ਆ, 18, 19, 20, 21, 22 ਸਾਲ। ਸਾਨੂੰ ਹਰ ਏਜ ਦਾ ਬੰਦਾ ਆ ਕੇ ਅਪਰੋਚ ਕਰ ਸਕਦਾ, ਆਪਣੀ ਫਾਈਲ ਨੂੰ ਡਿਸਕਸ ਕਰ ਸਕਦਾ ਕਿਸੇ ਵੀ ਕੰਟਰੀ ਨੂੰ ਲੈ ਕੇ, ਕੈਨੇਡਾ ਦੇ ਲਈ, ਸ਼ੈਨਿਗਨ ਦੇ ਲਈ, ਆਸਟ੍ਰੇਲੀਆ ਲਈ, ਹਰ ਕੰਟਰੀ ਲਈ ਅਸੀਂ ਡੀਲ ਕਰਦੇ ਹਾਂ। ਸੈਕਿੰਡ ਚੀਜ਼ ਸਾਡੀ ਰਿਫਿਊਜ਼ਲ ਕੇਸਿਸ, ਲੋਕ ਕਹਿੰਦੇ ਜਿਹਨਾਂ ਦੀ ਇੱਕ ਵਾਰ ਰਿਫਿਊਜ਼ਲ ਆ ਜਾਵੇ, ਦੋ ਵਾਰ ਰਿਫਿਊਜ਼ਲਸ ਆ ਜਾਵੇ, ਉਹਨਾਂ ਦੇ ਵੀਜ਼ਾਸ ਨਹੀਂ ਲੱਗਦੇ। ਸਾਡੇ ਕੋਲ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈ, ਸਾਡੇ ਕੋਲ ਅਸੀਂ 2 ਵਾਰ 3 ਵਾਰ 4 ਵਾਰ ਰਿਫਿਊਜ਼ਲ ਕੇਸਿਸ ਦੇ ਵੀ ਵੀਜ਼ਾਸ ਲਗਵਾਏ ਨੇ। ਇਹ ਨਹੀਂ ਹੈ ਕਿ ਅਸੀਂ ਕੋਈ ਫੇਕ ਡਾਕੂਮੈਂਟ ਐਡ ਔਨ ਕਰਦੇ ਹਾਂ, ਅਸੀਂ ਉਹਨਾਂ ਦੀ ਪ੍ਰੋਫਾਈਲ ਨੂੰ ਡਿਸਕਸ ਕਰਦੇ ਹਾਂ, ਅਸੀਂ ਉਹਨਾਂ ਦੀ ਸਾਰੀ ਪ੍ਰੀਵੀਅਸ ਲਾਂਚ ਕੀਤੀ ਹੋਈ ਫਾਈਲ ਨੂੰ ਦੇਖੀਦਾ, ਸਾਰੇ ਪੇਪਰ ਚੈੱਕ ਕਰੀਦੇ ਆ, ਉਹਨਾਂ ਨਾਲ ਡਿਸਕਸ ਕਰਦੇ ਆ, ਉਹਨਾਂ ਦੀ ਪ੍ਰੋਫਾਈਲ ਜੈਨੂਅਨ ਤਰੀਕੇ ਦੇ ਨਾਲ ਅਸੀਂ ਸਾਰਾ ਦੁਬਾਰਾ ਰੀਅਪਲਾਈ ਕਰਕੇ ਫਿਰ ਉਹਨਾਂ ਦੀ ਫਾਈਲ ਲਾਂਚ ਕਰਦੇ ਹਾਂ। ਉਹਨਾਂ ਦੀ ਫਾਈਲ ਲਾਂਚ ਕਰਕੇ ਅਸੀਂ ਵੀਜ਼ਾਸ ਲਏ ਹੋਏ ਨੇ, ਅਸੀਂ ਹਰ ਕੰਟਰੀ ਦਾ ਵੀਜ਼ਾ ਡੀਲ ਕਰ ਰਹੇ ਹੈਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਈਜ਼ੀ ਵੀਜ਼ਾ ਵੱਲੋਂ ਮੈਂ ਵਿਕਰਾਂਤ ਤੁਹਾਡੇ ਸਾਹਮਣੇ ਰੂਬਰੂ ਹੋ ਰਿਹਾ ਅੱਜ। ਅੱਜ ਜਿਵੇਂ ਕਿ ਅਸੀਂ ਈਵੈਂਟ ਔਰਗਨਾਈਜ਼ ਕੀਤਾ ਸੀਗਾ ਸ਼ਨੀਵਾਰ, ਜਿਨ੍ਹਾਂ ਦੇ ਵੀਜ਼ਾ ਸਾਡੇ ਕੋਲ ਲੱਗ ਕੇ ਆਏ ਨੇ, ਜਿਨ੍ਹਾਂ ਕਲਾਇੰਟਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ ਸੀਗਾ, ਉਹਨਾਂ ਦੇ ਵਿਸ਼ਵਾਸ 'ਤੇ ਅਸੀਂ ਖਰੇ ਉਤਰੇ ਹਾਂ। ਅਤੇ ਜਿਵੇਂ ਕਿ ਤੁਸੀਂ ਸਾਡੀ ਹਰ ਵਾਰ ਵੀਡੀਓ 'ਚ ਦੇਖਦੇ ਹੋ, ਅਸੀਂ ਵੀਜ਼ਾਸ ਜਿਹੜੇ ਹੈਗੇ ਆ ਡੀਲ ਟੂਰਿਸਟ ਵੀਜ਼ਾ ਅਤੇ ਵਿਜ਼ਟਰ ਵੀਜ਼ਾ ਦੇ ਵਿੱਚ ਡੀਲ ਕਰਦੇ ਹਾਂ, ਸਟੂਡੈਂਟ ਵੀਜ਼ਾ ਦੇ ਵਿੱਚ ਡੀਲ ਕਰਦੇ ਹਾਂ। ਜਿਹੜੇ ਦਰਸ਼ਕ ਹਲੇ ਵੀ ਵੇਟ ਕਰ ਰਹੇ ਨੇ, ਵੀਜ਼ਾਸ ਨਹੀਂ ਆ ਰਹੇ ਜਾਂ ਵੀਜ਼ਾ 'ਚ ਕੋਈ ਪਰੇਸ਼ਾਨੀ ਆ ਜਾਂ ਕਿਸੇ ਡਾਕੂਮੈਂਟੇਸ਼ਨ ਨੂੰ ਲੈ ਕੇ ਪਰੇਸ਼ਾਨੀ ਆ, ਅਸੀਂ ਈਵੈਂਟ ਦੇ ਵਿੱਚ ਉਹਨਾਂ ਕਲਾਇੰਟ ਨੂੰ ਜਿਹੜੇ ਵੀਜ਼ਾਸ ਹੈਂਡਓਵਰ ਕੀਤੇ ਆ, ਉਹ ਕਿਸੇ ਵੀ ਪ੍ਰੋਫਾਈਲ ਨੂੰ ਲੈ ਕੇ ਅਗਰ ਕੋਈ ਡਾਊਟ ਆਉਂਦੀ ਹੈ ਸਾਡੇ ਆਫਿਸ ਦੇ ਵਿੱਚ ਉਹ ਵਿਜ਼ਿਟ ਕਰ ਸਕਦੇ ਹੈਗੇ ਨੇ। ਅਗਰ ਵੀਜ਼ਾਸ ਦੀ ਗੱਲ ਕਰੀਏ ਤਾਂ ਸਾਡੇ 6 ਦਿਨਾਂ ਦੇ ਵਿੱਚ ਜਨਵਰੀ ਮਹੀਨੇ ਸਾਡੇ ਕੋਲ 81 ਵੀਜ਼ਾ ਲੱਗ ਕੇ ਆ ਚੁੱਕੇ ਨੇ। ਅਗਰ ਪਿਛਲੇ ਮਹੀਨੇ ਦੀ ਗੱਲ ਕਰੀਏ 350, ਅਗਰ ਪਿਛਲੇ ਸਾਲ ਦੀ ਗੱਲ ਕਰੀਏ ਬਹੁਤ ਹੀ ਵਧੀਆ ਸਾਡਾ ਰਿਕਾਰਡ ਰਿਹਾ ਆ, 250 ਤੋਂ ਪਲੱਸ ਵੀਜ਼ਾ ਅਸੀਂ ਹਾਸਲ ਕੀਤਾ ਆ। ਹਾਲੇ ਜਿਹੜੇ ਦਰਸ਼ਕ ਨੂੰ ਵਿਸ਼ਵਾਸ ਨਹੀਂ ਹੋ ਰਿਹਾ, ਉਹ ਸਾਡੇ ਦਫ਼ਤਰ ਦੇ ਵਿੱਚ ਆ ਕੇ ਕਿਸੇ ਵੀ ਬ੍ਰਾਂਚ ਦੇ ਵਿੱਚ, ਚਾਹੇ ਉਹ ਜਲੰਧਰ ਆ, ਲੁਧਿਆਣਾ ਆ, ਚੰਡੀਗੜ੍ਹ ਆ, ਕਰਨਾਲ ਆ, ਦਫ਼ਤਰ ਦੇ ਵਿੱਚ ਆਓ, ਸਾਡੇ ਲੱਗੇ ਹੋਏ ਲੇਟੈਸਟ ਵੀਜ਼ਾ ਦੀਆਂ ਅਪਰੂਵਲਸ ਦੇਖੋ ਅਤੇ ਆਪਣੀ ਆਪਣੀ ਪ੍ਰੋਫਾਈਲ ਬਾਰੇ ਤੁਸੀਂ ਡਿਸਕਸ ਕਰਕੇ ਸੀਨੀਅਰ ਕੌਂਸਲਰ ਦੇ ਨਾਲ ਆਪਣੀ ਪ੍ਰੋਫਾਈਲ ਚੈੱਕ ਕਰਾ ਸਕਦੇ ਹੋ ਅਤੇ ਆਪਣੇ ਬਾਹਰ ਜਾਣ ਦਾ ਸੁਪਨਾ ਜਿਹੜਾ ਹੈਗਾ ਸਾਕਾਰ ਕਰ ਸਕਦੇ ਹੋ। ਹੋਰ ਵਧੇਰੇ ਜਾਣਕਾਰੀ ਜਿਹੜੇ ਥੱਲੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਵੀ ਸਾਡੇ ਨਾਲ ਕਰ ਸਕਦੇ ਹੋ। ਕਿਸੇ ਨੂੰ ਵੀ ਕਿਸੇ ਕੋਈ ਡਾਊਟ ਹੁੰਦੀ ਆ ਜਾਂ ਕਿਸੇ ਏਜੰਟ ਦੀ ਗੱਲਾਂ ਦੇ ਵਿੱਚ ਆਉਂਦੇ ਨੇ ਕਿ ਜਾਂ ਤੁਹਾਨੂੰ ਕੋਈ ਲੱਗਦਾ ਕਿ ਵੀਜ਼ਾ ਲੱਗ ਨਹੀਂ ਪਾ ਰਹੇ ਹੈਗੇ ਜਾਂ ਲੱਖਾਂ ਰੁਪਏ ਤੁਹਾਨੂੰ ਖਰਚਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕੁਛ ਹਜ਼ਾਰਾਂ ਰੁਪਏ ਦੇ ਵਿੱਚ ਹੀ ਜਿਹੜੇ ਹੈਗੇ ਅਸੀਂ ਵੀਜ਼ਾ ਜਿਹੜੇ ਗ੍ਰਾਂਟ ਕਰਵਾਏ ਨੇ। ਕਿਸੇ ਨੂੰ ਵੀ ਕੋਈ ਡਾਊਟ ਹੁੰਦੀ ਆਪਾਂ ਬਾਰ ਬਾਰ ਇਹੀ ਰੈਕਮੈਂਡ ਕਰਦੇ ਹਾਂ, ਤੁਸੀਂ ਸਾਡੇ ਦਫ਼ਤਰ ਦੇ ਵਿੱਚ ਵੀ ਆਓ, ਜਿਹੜੇ ਨੰਬਰ ਤੁਹਾਨੂੰ ਰਿਫਲੈਕਟ ਹੋ ਰਹੇ ਨੇ ਨੰਬਰਾਂ 'ਤੇ ਕਾਲ ਕਰੋ, ਆਪਣੀ ਡਿਟੇਲ ਦੇ ਵਿੱਚ ਜਾਣਕਾਰੀ ਲਵੋ ਅਤੇ ਤੁਸੀਂ ਆਪਣਾ ਵੀ ਵੀਜ਼ਾ ਜਿਹੜਾ ਹੈਗਾ ਬਾਹਰ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਧੰਨਵਾਦ ਜੀ।